یوں مجھ پہ مہربان تھے دارین کے والی، چاہتے تھے کہ جنت میرے رستے میں کھڑی ہو، باندھا رومال اس لیے شبیر کا دل تھا، مجرم جو بڑا ہے تو سفارش بھی بڑی ہو۔ بلند آواز دنال صلوات سارے حضرات پڑھو، ایک نعرہ بھی سناؤ حیدر اقرار دنام دا، ماشاءاللہ۔ جہان انسانیت پہ دیکھو، جہان انسانیت پہ دیکھو جو قابل احترام کون ہے، جہان پوری توجہ نیاز بے گالے ہو، جو قابل قصیدہ شروع کر دیتا ہے، جہان انسانیت پہ دیکھو جو قابل احترام کون ہے، جہان انسانیت پہ دیکھو، سائیں دے فضائل بولنا بہت بڑی عبادت ہے، احترام کون ہے، جہان اس مولا دے فضائل وچ بولے کرو، خوش ہو سائیں دے فضائل وچ اتنا عبادت ہوندی ہے بابا، نالے خاموشی امام بارگاہ احترام کون ہے، جہان انسانیت پہ دیکھو جو قابل، پوری توجہ، احترام کون ہے، جہان انسانیت پہ دیکھو جو قابل احترام کون ہے، جہان انسانیت پہ دیکھو جو قابل احترام کون ہے، جہان انسانیت پہ دیکھو جو قابل احترام کون ہے، اے توق لعنت دا کہن دے گل وچ تے دس جو لے کے سلام کون ہے، بڑی مہربانی جناب، سلامت رہو، آباد رہو۔ بہلول دا انتقال ہو جائے، قبر چ آ گیا بہلول، نکی رہن آئے آ کے انہوں نے پہلا سوال کیتا، بہلول کوئی جواب نہیں دیتا، انہوں نے دوجا سوال کیتا، بہلول خاموش ہے، انہوں نے کسے سوال دا جواب جدا بہلول بھائی جان نہیں دیتا، اے ایک بید پاس وے کیا دینے نو چاہ کے جہنم ہی سٹیں دے آئے، اتنے تک امیر کائنات علی ابن ابی طالب دی کرسی لگی، علی بادشاہ قبر چ آونا ہے نا، جے مرنا ہے نا او دی قبر چ علی بادشاہ آونا ہے، تے جے دا مرن دا پروگرام ہی کوئی نہیں، او دے نال گل نہیں، علی بادشاہ بہلول دی قبر چ آئے ڈٹھے نے، بہلول دے پاس وے کیا دینے، بہلول آج کچھ پریشان نظر آ رہی ہیں، بہلول ویکھ کے آقا تیرے نوکر پریشان کیتا ہے، پہلے آن دے نال سوال تو سوال کدے کوئی سوال کر دیا ہیں، و جہنم دیاں دھمکیاں دے دے رہے ہیں، بہلول علی بادشاہ دے قدماں تے دوئے ہاتھ رکھ کے ویکھ کے آدھا ہے، انہاں کو اتنا تا خود ڈسا تا میں آپ جنت وچ نریا، واہ واہ بھائی نیاز بے گل ہے، تہاڈے ہاضمے دی کیا بات ہے، ہر شے پچا گئے، بڑی مہربانی۔ بہلول امیر کائنات دے قدماں تے دوئے ہاتھ رکھ کے ویکھ کے آدھا ہے، انہاں کو اتنا تا خود دسا تا میں آپ جنت وچ نریا، انہاں کو اتنا پوری توجہ دسا تا دشمن دے در تے جا کے تو آج نارے مرے دریا، قبر دے وچ وی میں اے دساواں جو میرا پہلا امام کون ہے، بڑی مہربانی جناب،
ਸੰਤਨ ਬੜੀ ਮਿਹਰਬਾਨੀ ਜਨਾਬ। ਇੱਕ ਦਿਨ ਅਮੀਰ ਕਾਇਨਾਤ ਦੇ ਅਮੀਰ ਤੇ ਨਫੀਸ ਪੁੱਤਰ ਜਨਾਬ ਹਸਨ ਮੁਜਤਬਾ ਨੇ ਇੱਕ ਬੰਦੇ ਨੂੰ ਆਖਿਆ, ਤੂੰ ਸਾਡੇ ਨੌਕਰ ਦਾ ਪੁੱਤਰ। ਉਸ ਬੰਦੇ ਨੂੰ ਜਾਣਦੇ ਹੋ ਨਿਆਜ਼ ਬੇਗਾ ਲਿਆ, ਇਹ ਗੁੱਸੇ ਚ ਆ ਗਈ ਹੈ। ਹਾਂ, ਇਹ ਸਾਡੀਆਂ ਕਿਤਾਬਾਂ ਦੀ ਰਿਵਾਇਤ ਹੀ ਨੀ ਬਾਬਾ। ਹਾਂ, ਸਾਡੇ ਬਾਈਆਂ ਦੀ ਕਿਤਾਬ ਦੀ ਰਿਵਾਇਤ ਹੈ। ਜਨਾਬ ਹਸਨ ਮੁਜਤਬਾ ਇਹਨੂੰ ਆਖਿਆ, ਤੂੰ ਸਾਡੇ ਗੁਲਾਮ ਦਾ ਪੁੱਤਰ। ਗੁੱਸੇ ਚ ਆ ਗਈ ਹੈ, ਵੇਖ ਕੇ ਆ ਜਾਏ, ਤਖ਼ਤ ਸਾਡੇ ਕੋਲ, ਸ਼ਾਹੀ ਸਾਡੇ ਕੋਲ, ਹਾਕਿਮ ਵਕਤ ਦਾ ਪੁੱਤਰ ਮੈਂ, ਤੂੰ ਆਦਾ ਸਾਡੇ ਗੁਲਾਮ ਦਾ ਪੁੱਤਰ। ਜਨਾਬ ਹਸਨ ਮੁਜਤਬਾ ਮੁਸਕਰਾ ਕੇ ਵੇਖ ਕੇ ਆ ਦਿਨ ਬੜੀ ਮਿਹਰਬਾਨੀ। ਇਹ ਬਈ ਹੁਕਮ ਹੈ ਤੇ ਉਸ ਵਿੱਚ ਵਾਸਤਾ ਦਿੱਤਾ ਹੈ, ਸਰਕਾਰ ਵਫਾ ਦਾ ਵਾਸਤਾ ਦਿੱਤਾ ਸੀ ਕਿ ਇਹ ਸ਼ੇਰ ਕਸੀਦੇ ਦਾ ਇੱਕ ਭਾਵੇਂ ਸੁਣਾ ਚਾ ਸੁਣਾਵਣ ਵਾਲਾ ਨਹੀਂ ਸੁਣਾ ਦੇ। ਇੱਕ ਸਲਵਾਤ ਤਾਂ ਤੁਸੀਂ ਹੀ ਔਖੇ ਸੌਖੇ ਪੜ੍ਹੋ ਜਾ। ਜਿਨੋ ਇਨਸਾ ਬਨੇ ਬੰਦਗੀ ਕੇ ਲੀਏ, ਜਿਨੋ ਇਨਸਾ ਬਨੇ ਬੰਦਗੀ ਕੇ ਲੀਏ, ਜਿਨੋ ਇਨਸਾ ਬਨੇ ਬੰਦਗੀ। ਹੁਣ ਬੋਲਣਾ ਹੀ ਨੇ, ਫਰਮਾਇਸ਼ ਤਾਂ ਕੀਤੀ ਨੇ, ਜ਼ਮੀਨ ਨਹੀਂ ਮਿਲਣੀ ਜ਼ਮੀਨ। ਖਾਮੋਸ਼ੀ ਬੱਸਾਂ ਚੰਗੀ ਲੱਗਦੀ ਹੈ, ਮਜਲ ਸੱਜ ਮਿਲ ਕੇ ਨਾਰਾ ਹੈਦਰੀ। ਬੰਦਗੀ ਕੇ ਲੀ ਜਿਨ ਅੱਲਾ ਨੇ ਜਿਨੋ ਇਨਸਾਨ ਨੂੰ ਖਲ ਕਿਉਂ ਕੀਤਾ ਹੈ, ਔਰ ਮੁਹੰਮਦ ਆਲ ਮੁਹੰਮਦ ਨੂੰ ਆਲਾ ਅਫਜ਼ਲ ਬਣਾ ਕੇ ਦੁਨੀਆ ਤੇ ਕਿਉਂ ਭੇਜਿਆ ਹੈ। ਬੰਦਗੀ ਕੇ ਲੀ ਜਿਨ ਬੰਦਗੀ ਕੇ ਲੀ ਜਿਨ ਬੰਦਗੀ ਕੇ ਲੀ ਔਰ ਆਲੇ ਨਬੀ ਰਹਿਬਰੀ ਕੇ ਲੀ। ਸਲਵਾਤ ਉੱਚੀ ਆਵਾਜ਼ ਨਾਲ ਪੜ੍ਹੋ। ਉਹ ਸੁਣੀ ਸ਼ਬਾਈ ਆਓ, ਇੱਕ ਬੰਦਾ ਮੈਦਾਨ ਜੰਗ ਚੋਂ ਨਸਿਆ ਏ, ਇੰਜ ਨਸਿਆ ਏ ਆਪਣੇ ਬੂਹੇ ਤੇ ਆਪਣੇ ਦਰਵਾਜ਼ੇ ਤੇ ਆਪਣੀ ਬੀਵੀ ਨੂੰ ਆਦਾ, ਅੰਮਾ ਮਦੀਨੇ ਦਾ ਰਾਹ ਕਿਹੜੇ ਪਾਸੇ? ਜ਼ੌਜਾ ਸ਼ੋਹਰ ਦੇ ਪਾਸੇ ਡਿੱਠਾ ਏ, ਬੀਵੀ ਖਾਵਣ ਦੇ ਪਾਸੇ ਵੇਖ ਕੇ ਆ ਦੀਏ। ਬੜੇ ਸੁਨਾ ਤਾ ਕਿਸੇ ਬਹਾਦਰੀ ਕੇ ਮੁਝੇ, ਬੜਾ ਘਮੰਡ ਤਫਲ ਸਿਪਾ ਗਰੀ ਪੇ ਤੁਝੇ, ਬੜੇ ਸੁਨਾ ਤਾ ਕਿਸੇ ਬਹਾਦਰੀ ਕੇ ਮੁਝੇ, ਬੜਾ ਘਮੰਡ ਤਫਲ ਸਿਪਾ ਗਰੀ ਪੇ ਤੁਝੇ, ਸਿਪਾ ਗਰੀ ਪੇ ਤੁਝੇ ਆਪਣੀ ਜ਼ੌਜਾ ਕੋ ਮਾਂ ਕਹਿ ਰਹੇ ਹੋ ਸਨਮ, ਆਪਣੀ ਜ਼ੌਜਾ ਕੋ ਮਾਂ ਕਹਿ ਰਹੇ ਹੋ ਸਨਮ, ਕੁਛ ਹਯਾ ਚਾਹੀਏ ਆਦਮੀ ਕੇ ਲੀ। ਅਰਜ਼ ਪਿਆ ਕਰਨਾ ਪੜਨਾ, ਸਿਰਫ ਦੋ ਮਿੰਟ ਮੇਰੇ ਪਾਸ ਵੇਖੋ। ਮੈਂ ਬੀਬੀ ਦਾ ਵਾਕਿਆ ਪੜਨਾ,
ਉਹ ਜਾਏ ਹਿਜਰੂ ਤੂੰ ਹੱਥ ਚਾਏ ਨਹੀਂ ਉਹ ਜਾਂਦੀ ਜ਼ਿੰਦਗੀ ਗੁਜ਼ਰੀ ਏ ਖਾਕ ਉਤੇ ਕਾਏ ਸਰ ਦੇ ਵਾਲੇ ਕਫਨ ਦੇ ਵਿੱਚ ਵੀ ਆਦੀ ਗਈ ਏ ਮੇਰੇ ਅਕਬਰ ਸੇਰੇ ਸਦਕੇ ਉਹ ਮੈਂ ਕੁਰਬਾਨ ਹੋਇਆ ਨੌਕਰ ਹਾਂ ਗੁਲਾਮ ਹਾਂ ਤੁਹਾਡਾ ਨੌਕਰ ਹਾਂ ਮੈਂ ਗੁਲਾਮ ਹਾਂ ਨੌਕਰ ਮੈਂ ਗੁਲਾਮ ਤੇਰੀ ਹਸਰਤ ਆਈ ਸੂਰਾ ਉਹ ਜਾਂਦੇ ਅਕਬਰ ਜੈ ਉਹ ਜਿਹੜੀ ਕਫਨ ਦੇ ਵਿੱਚ ਵੀ ਆਦਿ ਗਈ ਏ ਮੇਰੇ ਅਕਬਰ ਸੇਰੇ ਸਦਕੇ ਨਾ ਸ਼ਰਮਾ ਕਰੂ ਨਾ ਕਰ ਅਜ਼ੀਮ ਇਬਾਦਤ ਹੁਸੈਨ ਦੇ ਗਮ ਚ ਰੋਵਣਾ ਤ੍ਰਾਏ ਸਫ਼ਰ ਦਾ ਦਿਨ ਚੜਿਆ ਏ ਮਲਕਲ ਮਾਓ ਦਰਵਾਜ਼ੇ ਬਤੂਲ ਤੇ ਆਏ ਇਸ ਦਰਵਾਜ਼ੇ ਦੀ ਅਜ਼ਮਤ ਦੇਖ ਮਲਕਲ ਮੌਤ ਰੁਕ ਗਈ ਹੈ ਕਾਇਨਾਤ ਪਹਿਲਾ ਦਰਵਾਜ਼ਾ ਜਿੱਥੇ ਮਲਕਲ ਮੌਤ ਨੂੰ ਵੀ ਇਜਾਜ਼ਤ ਲਾਉਣੀ ਪਾਉਂਦੀ ਮਿਲ ਗਈ ਸੀ ਇਜਾਜ਼ਤ ਉੱਥਾ ਆਇਆ ਹੈ ਜਿੱਥੇ ਅਕਬਰ ਦੀ ਬਿਮਾਰ ਭੇਣ ਅਕਬਰ ਦੇ ਕਦਮਾਂ ਤੇ ਮੂੰਹ ਰੱਖ ਕੇ ਆ ਦੀਏ ਹੁਣ ਤਾਂ ਬੇਨ ਮਰਨ ਵਾਲੀ ਮਲਕਲ ਮਾਓ ਦਾ ਪਤਾ ਲੱਗਾ ਇਸ ਕਦਮਾਂ ਤੂੰ ਮੂੰਹ ਚਾ ਕੇ ਮਲਕਲ ਮਾਓ ਦੇ ਪਾਸ ਵੇਖ ਕੇ ਆ ਮਲਕਲ ਮਾਓ ਮੈਂ ਬਤੂਲ ਦੀ ਪੋਤਰੀਆਂ ਹੁਸੈਨ ਬਾਦਸ਼ਾਹ ਦੀ ਧੀਆਂ ਅਕਬਰ ਦੀ ਭੇਣ ਮੇਰਾ ਆਖਰੀ ਟਾਈਮ ਮੇਰੇ ਉੱਤੇ ਮਿੰਨਤ ਲਾ ਇਹ ਆਦਾ ਹੁਕਮ ਕਰ ਬੀਵੀ ਰੋ ਕੇ ਆ ਦੀਏ ਵਾ ਮਲਕਲ ਮੌਤ ਤੂੰ ਵੇ ਕਰ ਉਹ ਜਿਵੇਂ ਰੱਬ ਕੋ ਭਾਂਦਾ ਹੋਵੇ ਉਹ ਰੂਹ ਹੌਲੇ ਹੌਲੇ ਕਬਜ਼ ਕਰੇ ਮਤਾ ਅਕਬਰ ਆਂਦਾ ਬਸ